ਕਹਿਣਾ ਵੀ ਚਾਹੁੰਦੇ ਹਾਂ ਵੀ ਆਪਣਾ ਇਮਾਨਦਾਰੀ ਨਾਲ ਕੰਮ ਕਰੋ। ਹਾਂਜੀ, ਤੇ ਸੇਡੀਆਂ ਲੱਗਦੀਆਂ 2 ਕਿਲੋ। ਅੱਛਾ ਜੀ, ਆਈਡੀ ਸਲਫਰ ਹੈ ਤੇ ਇਸ ਡੱਬੇ ਦੇ ਵਿੱਚ ਰਲਾ ਕੇ ਰੱਖੀ ਹੋਈ ਹੈ। ਗਾਡ ਰਖਾ ਯਾਰ, ਗਾਡ ਰਖਵਾ, ਥੋੜੇ ਮੇਰੇ ਆ। ਇਹ ਜਨਾਬ ਤੁਸੀਂ ਵੇਖ ਸਕਦੇ ਹੋ ਜੀ, ਇਹ ਜਿਹੜੀ ਸ਼ਾਫਟ ਪਈ ਆ ਸਾਹਮਣੇ ਅਤੇ ਇਹ ਪੁਲੀ ਆ, ਇਹ ਸੁਹਾਗਾ ਲਾ ਕੇ ਰੱਖਣਗੇ ਖੂਹ ਦੇ ਉੱਤੇ, ਇਹਦੇ ਉੱਤੇ ਪੁਲੀ ਫਿੱਟ ਕਰਨਗੇ ਅਤੇ ਪੁਲੀ ਦੇ ਨਾਲ ਫਿਰ ਸ਼ਾਫਟ ਫਿੱਟ ਕਰਕੇ ਅਤੇ ਟਰੈਕਟਰ ਦੇ ਨਾਲ ਫਿੱਟ ਕਰਕੇ ਅਤੇ ਟਿਊਬਵੈੱਲ ਚਲਾਉਣਗੇ। ਮਾੜਾ ਜਿਹਾ ਦੇਖੋ ਜੀ, ਮਾਸ਼ਾਅੱਲਾ ਗੰਦਮ ਪੂਰੀ ਗੋਭ ਤੇ ਹੈ ਜੀ। ਆਹ ਦੇਖੋ, ਆਹ ਤਰੇੜ ਪਈ ਹੋਈ ਆ ਉੱਤੇ, ਦੇਖੋ ਜੀ ਮਾਸ਼ਾਅੱਲਾ ਕਿਆ ਜ਼ਬਰਦਸਤ ਵਿਊ ਆ ਰਿਹਾ ਯਾਰ। ਜਨਾਬ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਵੇਖੋ ਜੀ ਮੇਰੇ ਸੋਹਣੇ ਪੰਜਾਬ ਦਾ ਹੈ ਮਾਹੌਲ ਆ। ਇਹ ਜਨਾਬ ਦੇਖੋ ਜੀ, ਸ਼ਾਫਟ ਫਿੱਟ ਹੋ ਚੁੱਕੀ ਆ ਟਰੈਕਟਰ ਦੇ ਨਾਲ, ਬਸ ਹੁਣ ਥੋੜ੍ਹਾ ਜਿਹਾ ਚਾਚੂ ਜੀ ਚੈੱਕਅਪ ਕਰ ਰਹੇ ਨੇ ਅਤੇ ਹੁਣ ਸਟਾਰਟ ਕਰਾਂਗੇ ਟਰੈਕਟਰ ਅਤੇ ਇਹ ਟਿਊਬਵੈੱਲ ਥਾਣੀ ਪਾਣੀ ਨਿਕਲੇਗਾ ਅਤੇ ਇਹਨਾਂ ਫਸਲਾਂ ਨੂੰ ਮਾਸ਼ਾਅੱਲਾ ਲੱਗਣਾ ਉੱਤੇ, ਜਿਹੜੀ ਗੰਦਮ ਬੀਜੀ ਹੋਈ ਆ ਭਾਈ ਹਰਾਂ ਨੇ। ਦੇਖੋ ਜਨਾਬ, ਸੂਰਜ ਵੀ ਨਿਕਲ ਚੁੱਕਿਆ ਜੀ। ਜਨਾਬ ਹੈ ਬਾਬਾ ਜੀ ਆ ਰਹੇ ਨੇ, ਇਸ ਰਕਬੇ ਦੇ ਮਾਲਕ ਜਿਨ੍ਹਾਂ ਨੇ ਮਿਹਨਤਾਂ ਨਾਲ ਆ ਜ਼ਮੀਨਾਂ ਬਣਾਈਆਂ, ਕਿਸ਼ਤਾਂ ਤਾਰੀਆਂ, ਟੈਂਡਰ ਲਾਏ ਆ, ਬੜੇ ਬੜੇ ਕੇਸ ਭੁਗਤੇ ਆ ਬਾਬਾ ਜੀ ਹੁਣਾਂ ਨੇ। ਇਹ ਮਾਸ਼ਾਅੱਲਾ ਆ ਰਹੇ ਨੇ ਬਾਬਾ ਜੀ, ਬਾਬਾ ਰਫੀਕ ਅਹਿਮਦ ਸਾਹਿਬ। ਅਸਲਾਮ ਵਾਲੇਕੁਮ ਜੀ। ਬਾਬਾ ਜੀ ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਹੋ? ਉਮੀਦ ਕਰਦਾ ਤਬੀਅਤ ਸਿਹਤ ਤੁਹਾਡੀ ਠੀਕ ਹੋਵੇਗੀ। ਹੋਰ ਸੁਣਾਓ? ਮਾਸ਼ਾਅੱਲਾ ਬੜੀਆਂ ਮਿਹਨਤਾਂ ਕੀਤੀਆਂ ਤੁਸੀਂ, ਇਹ ਰਕਬਾ ਬਣਾਇਆ ਵਾ, ਹੁਣ ਮਾਸ਼ਾਅੱਲਾ ਗੰਦਮ ਬੀਜੀ ਆ, ਬੋਰ ਲੱਗ ਗਿਆ ਵਾ ਬੜੀ ਮਿਹਨਤ ਨਾਲ। ਹੋਰ ਸੁਣਾਓ, ਠੀਕ ਠਾਕ ਹੋ? ਰਕਬੇ ਤੇ ਗੇੜਾ ਮਾਰਨ ਆਏ ਹੋ? ਆਹੋ, ਵੇਖੋ ਅਸੀਂ ਲਾਇਆ ਜੀ।
हाँ जी हाँ जी माशाल्लाह पानी ला रहा है भाई शफीक आओ देखो जी सामने बड़ी मेहनत कर रहा है मुंडा ता माशाल्लाह अल्लाह पाक ताड़ी फसल दे विच बरकत पावे ते चंगा झाल होवे साडी दुआ ए वा बाबा जी तुसीं की कहना चाहोगे किसानां नूं अपने तरफों कोई पैगाम देना चाहोगे मेहनत करो करके हाँ जी लड़ाई खत्म कर रल मिल के इस मुल्क नु तरक्की दी तरफ गामजन करन माशाल्लाह जी माशाल्लाह बहुत अच्छी सोच है जी बाबा जी शुक्रिया जी बाबा जी बहुत बहुत शुक्रिया अल्लाह पाक जजाए खैर दे जी ठीक है जी शुक्रिया जिस तरह का जनाब तुसीं सुनिया बाबा जी उन्होंने आख्या जी सारे हुक्मरान सुलहनामे नाल एक दूजे नाल प्यार मुहब्बत नाल रल के इस मुल्क नूं तरक्की तरफ लैके जाण ठीक है जी लड़ाइया में कुछ नहीं रखा है अगर मुल्क में तुम तरक्की दवानी है तो किसान सहूलत देवो जरात साड़ी उपर जाएगी तो साड़ा मुल्क भी उपर जाएगा ठीक है जनाब अच्छा वखरे वखरे कैरे नु पानी है जी ये हाँ जी जनाब केड़ी स्प्रे पा रहे हो ये सल्फर पा रहे हैं जी सल्फर सल्फर पा रहे जी गंदम नु जी ये फी एकड़ नु किन्नी लग जांदी है ये फी एकड़ नु जी दो थेलियां लग जी 2 किलो अच्छा जी 2 किलो ठीक हो गया जी ये सल्फर पा रहे है जी गंदम नु अगर कोई किसान भरा देख रहा जी वो भी आदि गंदम नु पावे दा अच्छा रिजल्ट मिलदा माशाल्लाह झाड़ चंगा हुंदा गंदम दा ए भाई ने दोवां कैरियां नु जनाब पानी छड़ दित्ता है देखो एक नु ਤੇ ਦੂਸਰਾ ਦੋ ਦੋ ਕੈਰਾਂ ਨੂੰ ਪਾਣੀ ਛੱਡਿਆ ਜੀ ਤੇ ਤੁਹਾਨੂੰ ਮੈਂ ਅੱਗੇ ਦਿਖਾਉਣਾ ਭਾਈ ਨੇ ਠੱਲਾਂ ਲਾਈਆਂ ਇੱਕ ਦੋ ਤਿੰਨ ਤਿੰਨ ਠੱਲਾਂ ਲਾਈਆਂ ਅੱਗੇ ਇਹ ਤਿੰਨ ਠੱਲਾਂ ਤਾਂ ਲਾਈਆਂ ਤਾਂ ਕਿ ਪਿਛਲੇ ਜਿਹੜੇ ਤਿੰਨ ਚਾਰ ਕੈਰੇ ਆ ਨਾ ਇਹ ਪਾਣੀ ਨਾ ਇਹਨਾਂ ਦੇ ਵਿੱਚ ਸਪੀਡ ਨਾ ਜਾਵੇ ਪ੍ਰੈਸ਼ਰ ਨਾ ਜਾਵੇ ਛੇਤੀ ਭਰ ਜਾਣ ਫਿਰ ਠੱਲ ਖਤਮ ਕਰਕੇ ਉਸ ਤੋਂ ਅਗਲੇ ਤਿੰਨ ਕੈਰੇ ਫਿਰ ਸਪੀਡ ਨਾ ਭਰਨਗੇ ਉਹ ਠੱਲ ਖਤਮ ਕਰਕੇ ਉਸ ਤੋਂ ਅਗਲੇ ਫਿਰ ਤਿੰਨ ਕੈਰੇ ਇਸ ਤਰ੍ਹਾਂ ਯਾਨੀ ਕਿ ਇਹਨਾਂ ਨੇ ਇੱਕ ਆਪਣਾ ਸਾਡੇ ਕਿਸਾਨ ਭਰਾ ਨੇ ਆਪਣਾ ਦਿਮਾਗ ਲਾ ਕੇ ਤੇ ਇਹ ਕੰਮ ਕੀਤਾ ਵਾ ਬੜੀ ਅੱਛੀ ਸੋਚ ਆ ਇਹ ਜਨਾਬ ਕਿੰਨੇ ਕਿੱਲੇ ਭਰਨੇ ਤੁਸੀਂ ਅੱਜ ਢਾਈ ਤਿੰਨ ਕਿੱਲੇ ਭਰਾਂਗੇ ਢਾਈ ਤਿੰਨ ਕਿੱਲੇ ਭਰਨੇ ਆ ਤੇ ਕਿੰਨਾ ਟਾਈਮ ਲੱਗ ਜਾਣਾ ਢਾਈ ਤਿੰਨ ਕਿੱਲਿਆਂ ਨੂੰ ਲੱਗ ਜਾਣੇ ਜੀ ਤਿੰਨ ਘੰਟੇ ਤਿੰਨ ਘੰਟੇ ਲੱਗ ਜਾਣੇ ਜੀ ਢਾਈ ਤਿੰਨਾਂ ਕਿੱਲਿਆਂ ਨੂੰ ਤਿੰਨ ਘੰਟੇ ਲੱਗ ਜਾਂਦੇ ਆ ਤੇ ਇਹ ਦੇਖੋ ਜੀ ਅਖਾੜਾ ਆ ਰਿਹਾ ਵਾ ਇਸ ਅਖਾੜੇ ਦੇ ਵਿੱਚ ਪਾਣੀ ਆਇਆ ਸਾਹਮਣੇ ਟਰੈਕਟਰ ਲੱਗਾ ਵਾ ਤੇ ਉਹ ਟਿਊਬਵੈਲ ਹੈ ਜੀ ਇਹ ਤਕਰੀਬਨ 3.5 ਕਿੱਲੇ 4 ਕਿੱਲੇ ਆ ਤਿੰਨ ਕਿੱਲੇ ਜ਼ਮੀਨ ਆ ਜੀ ਇਹ ਸਾਹਮਣੇ ਵੇਖੋ ਬੰਗਲਾ ਇਹਨੂੰ ਅਸੀਂ ਕਹਿੰਦੇ ਤੁਸੀਂ ਪਤਾ ਨਹੀਂ ਕੀ ਕਹਿੰਦੇ ਬੰਗਲਾ ਜਿਹਾ ਅਸੀਂ ਕਹਿੰਦੇ ਇਹਨੂੰ ਇਹ ਸਾਹਮਣੇ ਫਸਲ ਦੇ ਵਿੱਚ ਕੀੜੇ ਮਕੌੜੇ ਚੁਗਣ ਆਉਂਦਾ ਵਾ ਜਦੋਂ ਕਿਸਾਨ ਆਪਣੇ ਖੇਤਾਂ ਨੂੰ ਪਾਣੀ ਲਾਉਂਦਾ ਤੇ ਇਹਨਾਂ ਦੀ ਵੀ ਰੋਜ਼ੀ ਰੋਟੀ ਬਣ ਜਾਂਦੀ ਵਿਚਾਰਿਆਂ ਦੀ ਆਏ ਪਰਿੰਦੇ ਫਿਰਦੇ ਵਿੱਚ ਉਹ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਮਾਸ਼ਾਅੱਲਾ ਪਾਣੀ ਵੇਖੋ ਖਾਲੇ 'ਚ ਕਿਵੇਂ ਚੜਿਆ ਪਿਆ ਜਨਾਬ ਇਹ ਸਲਫਰ ਜਿਹੜੀ ਇਹ ਪੈ ਰਹੀ ਹੈ ਜੀ ਤੁਸੀਂ ਜਦੋਂ ਪਾਣੀ ਲਾਉਂਦੇ ਹੋ ਆਪਣੇ ਖੇਤ ਨੂੰ ਤੇ ਇੱਕ ਇੱਕ ਬਰਤਨ ਦੇ ਵਿੱਚ ਬਣਾ ਕੇ ਰੱਖ ਲੈਂਦੇ ਹੋ ਸਾਹਮਣੇ ਪਿਆ ਹੋਇਆ ਵਾ ਇੱਕ ਟੀਨ ਜਿਹਾ ਤੇ ਫਿਰ ਆ ਛੋਟੇ ਡੱਬੇ ਦੇ ਵਿੱਚ ਪਾ ਕੇ ਤੇ ਜਿੱਦਾਂ ਜਿੱਦਾਂ ਕੈਰੇ ਨੂੰ ਪਾਣੀ ਛੱਡੀ ਜਾਣਾ ਉਹਦੇ ਵਿੱਚ ਹੈ ਸਪਰੇਅ ਜਿਹੜੀ ਹੈ ਨਾ ਸਲਫਰ ਇਹ ਪਾਈ ਜਾਣੀ ਥੋੜ੍ਹੀ ਥੋੜ੍ਹੀ ਇਹ ਦੇਖੋ ਜੀ ਮਾਸ਼ਾਅੱਲਾ ਜੀ ਬਹੁਤ ਪਿਆਰਾ ਵਿਊ ਆ ਰਿਹਾ ਜਨਾਬ ਜਨਾਬ ਮੈਂ ਉਹਦੀਆਂ ਲੱਤਾਂ ਤੋਂ ਕੱਪੜਾ ਟੰਗੀ ਜਾਂਦਾ ਤਾਂ ਥੋੜ੍ਹਾ ਜਿਹਾ ਤੁਹਾਨੂੰ ਅੱਗੇ ਜਾ ਕੇ ਦਿਖਾਉਂਦਾ ਵਾਂ ਭਾਈ ਨੇ ਜਗਾੜ ਕੀ ਲਾਇਆ ਹੋਇਆ ਵਾ ਠੀਕ ਹੈ ਜੀ ਇੱਕ ਪਾਣੀ ਆ ਰਿਹਾ ਮਾਸ਼ਾਅੱਲਾ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਂਦਾ ਭਾਈ ਨੇ ਇੱਕ ਜੁਗਾੜ ਲਾਇਆ ਇਸ ਕਿਸਾਨ ਨੇ ਸ਼ਫੀਕ ਨੇ ਚੌਧਰੀ ਸ਼ਫੀਕ ਸਾਹਿਬ ਨੇ ਠੀਕ ਹੈ ਜੀ ਇਹ ਦੇਖੋ ਇਹ ਇੱਕ ਠੱਲ ਲਾਈ ਹੋਈ ਆ ਇਹ ਇੱਕ ਉਹ ਸਾਹਮਣੇ ਠੱਲ ਲਾਈ ਉਸ ਤੋਂ ਅੱਗੇ ਇੱਕ ਠੱਲ ਲਾਈ ਉਸ ਤੋਂ ਅੱਗੇ ਫਿਰ ਇੱਕ ਜਗ੍ਹਾ ਠੱਲ ਆ ਇਹ ਠੱਲ ਤਾਂ ਲਾਈ ਆ ਇੱਕ ਦੋ ਤਿੰਨ ਤਿੰਨ ਕਹਿ ਰਹੇ ਆ ਤੇ ਤਿੰਨ ਹੀ ਹੈ
ਇਹ ਖਾਲਾ ਲੰਬਾ ਵਾ ਇਹਦੀ ਵਜ੍ਹਾ ਤੋਂ ਠੱਲ ਸੈਂਟਰ ਚ ਲਾ ਦਿੰਦੇ ਟੱਕ ਇੱਕ ਦੋ ਤਿੰਨ ਟੱਕ ਲਾ ਕੇ ਆ ਪਿਛਲੇ 6-11 ਨੂੰ ਪਾਣੀ ਜਿਹੜਾ ਆ ਨਾ ਸਪੀਡ ਨਾਲ ਲੱਗੇਗਾ ਜ਼ੋਰ ਨਾਲ ਲੱਗੇਗਾ ਪਾਣੀ ਦੀ ਰਫਤਾਰ ਜ਼ਿਆਦਾ ਹੋਏਗੀ ਕਿਉਂਕਿ ਪਾਣੀ ਜਮ੍ਹਾਂ ਹੋ ਗਿਆ ਇਹਦਾ ਪ੍ਰੈਸ਼ਰ ਬਣ ਗਿਆ ਜ਼ਿਆਦਾ ਇਹਦੀ ਵਜ੍ਹਾ ਤੋਂ ਜਿਹੜੀ ਫਸਲ ਆ ਨਾ ਗੰਨਮ ਇਹ ਛੇਤੀ ਭਰੇਗੀ ਅਤੇ ਇਹ ਜਦੋਂ 6-11 ਭਰ ਜਾਣਗੇ ਇਹ ਭਾਈ ਨੇ ਠੱਲ ਜਿਹੜੀ ਖਤਮ ਕਰ ਦੇਣੀ ਆ ਅਤੇ ਇਹ ਜਨਾਬ ਦੇਖੋ ਜੀ ਆ ਜਿਹੜੀ ਸਲਫਰ ਹੈ ਇਸ ਡੱਬੇ ਦੇ ਵਿੱਚ ਰਲਾ ਕੇ ਰੱਖੀ ਹੋਈ ਹੈ ਜਨਾਬ ਖਰਚੇ ਵੀ ਬੜੇ ਆ ਫਸਲ ਦੇ ਕਿਸਾਨ ਵਿਚਾਰਾ ਦਿਨ ਰਾਤ ਖਪਦਾ ਵੀ ਆ ਖਰਚੇ ਵੀ ਕਰਦਾ ਇਹ ਸਾਹਮਣੇ ਫਿਰ ਇੱਕ ਠੱਲ ਆਈ ਆ ਉਹ ਦੇਖੋ ਉਸ ਤੋਂ ਅੱਗੇ ਫਿਰ ਠੱਲ ਆਈ ਆ ਇਸੇ ਤਰ੍ਹਾਂ ਹੀ ਇਹ ਠੱਲ ਤੋੜਦਾ ਜਾਏਗਾ ਅਤੇ ਅਗਲੇ ਅਗਲੇ ਕਿਆਰੇ ਭਰਦਾ ਜਾਏਗਾ ਅਤੇ ਫਿਰ ਛੇਤੀ ਭਰ ਜੂਗੀ ਤੁਸੀਂ ਵੀ ਇੱਦਾਂ ਦੀਆਂ ਸਕੀਮਾਂ ਲਾਇਆ ਕਰੋ ਤਾਂ ਕਿ ਤੁਹਾਡਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਹੋ ਸਕੇ ਕਿਸਾਨ ਵਿਚਾਰਾ ਰਾਤ ਦਿਨ ਮਿਹਨਤ ਕਰਦਾ ਤੁਹਾਨੂੰ ਫਾਇਦਾ ਹੋ ਸਕੇ ਠੀਕ ਹੈ ਜੀ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰੋ ਵਟਸਐਪ 'ਤੇ ਫੇਸਬੁੱਕ 'ਤੇ ਜਿੱਥੇ ਵੀ ਕੋਈ ਤੁਸੀਂ ਪਲੇਟਫਾਰਮ ਇਸਤੇਮਾਲ ਕਰਦੇ ਹੋ ਉੱਥੇ ਉੱਥੇ ਵੀਡੀਓ ਸ਼ੇਅਰ ਕਰੋ ਆਪਣੇ ਦੋਸਤਾਂ ਤੱਕ ਵੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ ਐਂਡ ਤੱਕ ਦੇਖਿਓ ਐਂ ਦੇਖੋ ਜੀ ਬੰਗਲਾ ਉੱਡਿਆ ਜਾਂਦਾ ਪਿਆਰੇ ਦੋਸਤੋ ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ ਆਪਣੇ ਵੀਰ ਦਾ ਚੈਨਲ ਸਬਸਕ੍ਰਾਈਬ ਕਰੋ ਵੀਡੀਓ ਨੂੰ ਲਾਈਕ ਕਰੋ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ ਜਨਾਬ ਵੀਡੀਓ ਨੂੰ ਆਪਣੇ ਦੋਸਤਾਂ ਤੱਕ ਸ਼ੇਅਰ ਕਰੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਮੇਰੀ ਵੀਡੀਓ ਵੇਖੀ ਆ ਜਨਾਬ ਤਹਿ ਦਿਲ ਤੋਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਇਸੇ ਤਰ੍ਹਾਂ ਮੇਰੀਆਂ ਵੀਡੀਓ ਵੇਖਦੇ ਰਹੋ ਅਤੇ ਮੈਨੂੰ ਮੇਰਾ ਸਪੋਰਟ ਕਰਦੇ ਰਹੋ ਤੁਹਾਡਾ ਵੀਰ ਅਸੀਂ ਪੈਸਾ ਮੰਗਣੇ ਦੋਸਤੋ ਭੱਜ ਰਹੇ ਅਸੀਂ ਆਪਣੇ ਪੰਜਾਬ ਦੇ ਕਲਚਰ ਨੂੰ ਜਿਹੜਾ ਨਾ ਪ੍ਰਮੋਟ ਕਰਨ ਲਈ ਫਿਰੀ ਤੁਰੀ ਦਾ ਵੀਡੀਓ ਬਣਾਈ ਦੀਆਂ ਇਸੇ ਤਰ੍ਹਾਂ ਦੀ ਅੱਛੀ ਅੱਛੀਆਂ ਮੈਂ ਵੀਡੀਓ ਬਣਾਉਂਦਾ ਰਹਾਂਗਾ ਇਨਸ਼ਾਅੱਲਾ ਅਤੇ ਹੁਣ ਦਵਾਂ ਆਪਣੇ ਵੀਰ ਨੂੰ ਇਜਾਜ਼ਤ ਅਤੇ ਅਗਲੀ ਵੀਡੀਓ ਦਾ ਕਰਿਓ ਇੰਤਜ਼ਾਰ ਅਸਲਾਮ ਵਾਲੇਕੁਮ ਖੁਦਾ ਹਾਫਿਜ਼ ਜੀ